ਹੈਲੋ ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ POCO M3 ਮੋਬਾਈਲ ਫੋਨ Android 10 ਦੇ ਵਿੱਚ ਕਿਸੇ ਵੀ ਫੋਟੋ ਦੇ ਵਿੱਚੋਂ ਕਿਸੇ ਆਬਜੈਕਟ ਨੂੰ ਰਿਮੂਵ ਯਾਨੀ ਕਿ ਮਿਟਾ ਕਿਵੇਂ ਸਕਦੇ ਹੋ। ਇਹ ਇੱਕ ਸਪੈਸ਼ਲ ਐਡੀਟਿੰਗ ਫੀਚਰ ਹੈ ਇਮੇਜਿਸ ਦੇ ਲਈ POCO M3 ਮੋਬਾਈਲ ਫੋਨ ਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ ਉਸ ਇਮੇਜ ਨੂੰ ਓਪਨ ਕਰੋਗੇ ਜਿਸ ਨੂੰ ਕਿ ਤੁਸੀਂ ਐਡਿਟ ਕਰਨਾ ਹੈ, ਜਿਸ ਵਿੱਚੋਂ ਆਬਜੈਕਟ ਨੂੰ ਰਿਮੂਵ ਕਰਨਾ ਹੈ। ਉਸ ਤੋਂ ਬਾਅਦ ਨੀਚੇ ਆਪਸ਼ਨ ਆਏਗਾ ਐਡਿਟ ਦਾ। ਐਡਿਟ ਤੋਂ ਬਾਅਦ ਇੱਥੇ ਆਪਸ਼ਨ ਹੈ ਇਰੇਜ਼ ਦਾ। ਇਹ ਆਪਸ਼ਨ ਇਰੇਜ਼ ਦਾ ਆ ਗਿਆ। ਇਸ ਤੋਂ ਬਾਅਦ ਤੁਸੀਂ ਇਸ ਕਰਸਰ ਨੂੰ ਜਿਸ ਵੀ ਆਬਜੈਕਟ ਦੇ ਉੱਤੇ ਇਸ ਨੂੰ ਰਬ ਕਰੋਗੇ ਉਹ ਚੀਜ਼ ਆਬਜੈਕਟ ਜੋ ਹੈ ਉਹ ਆਪਣੇ ਆਟੋਮੈਟਿਕਲੀ ਰਿਮੂਵ ਹੋ ਜਾਏਗਾ ਅਤੇ ਜੋ ਬੈਕਗਰਾਊਂਡ ਕਲਰ ਹੈ ਉਹ ਆਟੋਮੈਟਿਕਲੀ ਚੇਂਜ ਹੋ ਜਾਏਗਾ। एक स्पेशल फीचर है Android 10 POCO M3 मोबाइल फ़ोन का। थैंक यू सो मच फॉर वॉचिंग द वीडियो गाइस। इसनूं तुसीं ਜ਼ੂਮ ਕਰਕੇ ਹੋਰ ਵੀ ਕਲੈਰਿਟੀ ਦੇ ਨਾਲ ਇਰੇਜ਼ ਕਰ ਸਕਦੇ ਹੋ। मैं थोड़ा फास्ट एडिट कर रहा हूँ।